ਅੱਜ ਆਪਾਂ ਸਨਰੂਫ ਰਿਪੇਅਰ ਕਰ ਰਹੇ ਹਾਂਗੇ। ਵਰਨਾ ਕਾਰ ਆਈ ਆ ਆਪਣੇ ਕੋਲੇ 2024 ਮਾਡਲ ਆ। ਆਜੋ ਤੁਹਾਨੂੰ ਦਿਖਾਉਂਦੇ ਆ ਸਨਰੂਫ ਦੇ ਵਿੱਚ ਦਿੱਕਤ ਕੀ ਹੈਗੀ। ਸਨਰੂਫ ਅਪ ਹੋ ਰਿਹਾ ਤੇ ਡਾਊਨ ਵੀ ਆ ਰਿਹਾ, ਬੈਕ ਸਾਈਡ ਤੇ ਨਹੀਂ ਸਨਰੂਫ ਜਾ ਰਿਹਾ। ਇਹ ਦਿੱਕਤ ਆ ਸਨਰੂਫ ਦੇ ਵਿੱਚ। ਬਾਕੀ ਆਪਾਂ ਸਨਰੂਫ ਖੋਲਦੇ ਆ ਵੀ ਕੀ ਦਿੱਕਤ ਪਰੇਸ਼ਾਨੀ ਵਗੈਰਾ ਖੋਲ ਕੇ ਪੱਟ ਕੇ ਹੀ ਪਤਾ ਲੱਗੂਗੀ। ਪਰ ਜੋ ਦਿੱਕਤ ਸਨਰੂਫ ਕਰ ਰਿਹਾ ਹੈਗਾ, ਅਪ ਹੋ ਰਿਹਾ ਡਾਊਨ ਹੋ ਰਿਹਾ, ਸਨਰੂਫ ਪਿੱਛੇ ਨਹੀਂ ਜਾ ਰਿਹਾ। ਮੇਨ ਦਿੱਕਤ ਇਹੀ ਆ। ਖੋਲ ਕੇ ਆਪਾਂ ਪੱਟ ਕੇ ਦੇਖਦੇ ਹਾਂ ਵੀ ਛੱਤ ਵਗੈਰਾ ਕੀ ਦਿੱਕਤ ਵਗੈਰਾ ਨਿਕਲਦੀ ਹੈ, ਸਾਹਮਣੇ ਆਉਂਦੀ ਹੈ।